Please subscribe my channel and click on bell button. If you like my video, then click on like button and share my video. ਹੈਲੋ ਗਾਇਸ ਤੁਹਾਨੂੰ ਅੱਜ ਮੈਂ ਦੱਸੂਗਾ ਤੁਸੀਂ ਆਪਣੇ ਫ਼ੋਨ 'ਤੇ ਫੇਕ ਕਾਲ ਲੌਗਸ ਕਿੱਦਾਂ ਬਣਾ ਸਕਦੇ ਹੋ। ਫਰੈਂਡ ਕਈ ਵਾਰ ਹੁੰਦਾ ਕਿ ਤੁਹਾਨੂੰ ਕੋਈ ਫ਼ੋਨ ਆਉਂਦਾ ਹੁੰਦਾ ਅਤੇ ਤੁਹਾਡਾ ਫ਼ੋਨ ਵੇਟਿੰਗ 'ਚ ਆ ਜਾਂਦਾ ਕਿ ਤੁਹਾਡੀ ਗਰਲਫਰੈਂਡ ਤੁਹਾਨੂੰ ਫ਼ੋਨ ਕਰਦੀ ਜਾਂ ਕੋਈ ਵੀ ਘਰ ਤੋਂ ਫ਼ੋਨ ਕਰਦਾ ਅਤੇ ਤੁਹਾਡਾ ਫ਼ੋਨ ਵੇਟਿੰਗ 'ਚ ਹੋਵੇ ਅਤੇ ਉਹ ਤੁਹਾਨੂੰ ਪੁੱਛਣ ਲੱਗ ਪੈਂਦਾ ਤੁਹਾਨੂੰ ਕਿਹਦਾ ਫ਼ੋਨ ਆਉਂਦਾ ਪ੍ਰੂਫ ਦੇ ਸਕਰੀਨਸ਼ਾਟ ਭੇਜ। ਤੁਸੀਂ ਇੱਦਾਂ ਫੇਕ ਕਾਲ ਲੌਗਸ ਬਣਾ ਕੇ ਕਿਸੇ ਦਾ ਵੀ ਨੰਬਰ ਉੱਥੇ ਐਡ ਕਰ ਸਕਦੇ ਜੇ ਕਿਸੇ ਦਾ ਵੀ ਨਾਮ ਐਡ ਕਰ ਸਕਦੇ। ਤੁਹਾਨੂੰ ਮੈਂ ਦੱਸੂਗਾ ਕਿੱਦਾਂ ਬਣਾਉਣਾ। ਦੇਖੋ ਆਹ ਨੰਬਰ ਆਇਆ ਫੇਕ ਕਾਲ ਲੌਗ ਆਇਆ, ਦੇਖੋ ਮੈਂ ਦੱਸੂਗਾ ਤੁਹਾਨੂੰ ਆ ਕਿੱਦਾਂ ਬਣਾ ਸਕਦੇ ਹਾਂ। ਆਪਾਂ ਸਿੰਪਲੀ ਪਲੇ ਸਟੋਰ 'ਚ ਜਾ ਕੇ ਇੱਕ ਐਪਲੀਕੇਸ਼ਨ ਡਾਊਨਲੋਡ ਕਰਨੀ ਆ। ਨਹੀਂ ਤਾਂ ਉਹਦਾ ਮੈਂ ਲਿੰਕ ਵੀ ਤੁਹਾਨੂੰ ਦਿੱਤਾ, ਤੁਸੀਂ ਲਿੰਕ ਦੇ ਥਰੂ ਵੀ ਡਾਊਨਲੋਡ ਕਰ ਸਕਦੇ ਜੇ। ਦੇਖੀਏ ਲਿਖਣਾ ਤੁਸੀਂ ਸਰਚ ਕਰਨਾ ਕ੍ਰੀਏਟ ਕਾਲ ਲੌਗਸ। ਸਿੰਪਲੀ ਆ ਸਰਚ ਕਰਨ ਤੋਂ ਬਾਅਦ ਤੁਸੀਂ ਐਪਲੀਕੇਸ਼ਨ ਦੱਸੂਗਾ ਤੁਹਾਨੂੰ ਉਹ ਡਾਊਨਲੋਡ ਕਰ ਲਿਓ। ਦੇਖੋ ਮੈਂ ਲਿਖਿਆ ਕ੍ਰੀਏਟ ਕਾਲ ਲੌਗਸ ਅਤੇ ਪਹਿਲੇ ਨੰਬਰ 'ਤੇ ਆਉਂਦੇ ਹੀ ਆ ਫੇਕ ਕਾਲ ਲੌਗਸ ਜਨਰੇਟਰ। ਇਹਨੂੰ ਤੁਸੀਂ ਡਾਊਨਲੋਡ ਕਰ ਲਓ 2 MB ਦੀ ਐਪਲੀਕੇਸ਼ਨ ਸਾਰੀ। ਡਾਊਨਲੋਡ ਕਰਨ ਤੋਂ ਬਾਅਦ ਇਸ ਨੂੰ ਓਪਨ ਕਰੋ। ਇਸ ਤੋਂ ਬਾਅਦ ਤੁਹਾਨੂੰ ਮੈਂ ਦੱਸੂਗਾ ਕਿ ਲੌਗ ਜਿਹੜੇ ਉਹ ਕ੍ਰੀਏਟ ਕਿੱਦਾਂ ਕਰਨੇ। ਉਹ ਤੁਹਾਡੇ ਜਿਹੜੇ ਤੁਸੀਂ ਕ੍ਰੀਏਟ ਕਰੋਗੇ ਉਹ ਤੁਹਾਡੇ ਜੋ ਮਤਲਬ ਕਿ ਫ਼ੋਨ ਦੇ ਕਾਲ ਲੌਗਸ ਆ ਰੀਅਲ ਉਹਦੇ ਵਿੱਚ ਐਡ ਹੋ ਜਾਣਗੇ। ਦੇਖੋ ਮੈਂ ਡਾਊਨਲੋਡ ਕਰ ਲਿਆ, ਐਪਲੀਕੇਸ਼ਨ ਓਪਨ ਕਰੂੰਗਾ ਹੁਣ। ਓਪਨ ਕਰਨ ਤੋਂ ਬਾਅਦ ਦੇਖੋ ਪਹਿਲੇ ਨੰਬਰ 'ਤੇ ਆ ਰਿਹਾ ਕਿ ਨਾਮ, ਜੋ ਵੀ ਤੁਸੀਂ ਨਾਮ ਭਰਨਾ ਚਾਹੁੰਦੇ ਨੰਬਰ ਭਰਨਾ ਚਾਹੁੰਦੇ ਜੇ। ਤੁਸੀਂ ਸਿੰਪਲੀ ਕੰਟੈਕਟ ਵੀ ਤੋਂ ਜੋ ਆਪਣੇ ਫ਼ੋਨ 'ਚ ਸੇਵ ਆ ਉਹ ਵੀ ਭਰ ਸਕਦੇ। ਜੇ ਕੋਈ ਨੰਬਰ ਭਰਨਾ ਚਾਹੁੰਦੇ ਆ ਨੰਬਰ ਕੋਈ ਵੀ ਲਿਖ ਦਿਓ ਇੱਥੇ ਜਿਹੜਾ ਤੁਸੀਂ ਉੱਥੇ ਐਡ ਕਰਨਾ ਚਾਹੁੰਦੇ ਆ। ਅਤੇ ਇਨਕਮਿੰਗ ਆਊਟਗੋਇੰਗ ਅਤੇ ਮਿਸ ਕਾਲ ਕੀ ਸ਼ੋਅ ਕਰਨਾ ਚਾਹੁੰਦੇ। ਇਨਕਮਿੰਗ ਮੈਂ ਕੀ ਫ਼ੋਨ ਆ ਰਿਹਾ ਸੀ ਮੈਨੂੰ। ਇੱਥੇ ਤੁਸੀਂ ਆਪਣਾ ਦੇਖੋ ਲਿਖਿਆ ਵਾ ਕਿ ਡਿਊਰੇਸ਼ਨ ਕਿੰਨਾ ਚਿਰ ਗੱਲ ਹੋਈ, ਸੈਕਿੰਡ 'ਚ ਲਿਖਣੀ ਆ। ਮੈਂ 59 ਸੈਕਿੰਡ ਲਿਖ ਦੂੰਗਾ ਇੱਥੇ ਕਿ 1 ਮਿੰਟ ਤੋਂ ਘੱਟ। ਅਤੇ ਇੱਥੇ ਕਾਲ ਡੇਟ ਕਿ ਕਦੋਂ ਦਾ ਨੂੰ ਕਿੱਦਣ ਫ਼ੋਨ ਆਇਆ, ਦੇਖੋ ਉਸ ਦਿਨ ਦੀ ਮੈਂ ਡੇਟ ਪਾ ਦੂੰਗਾ। ਇਹ ਟਾਈਮ ਕਦੋਂ ਦਾ, ਟਾਈਮ ਵੀ ਇੱਥੇ ਟਾਈਮ ਸਿਲੈਕਟ ਕਰ ਲਓ ਕਿੰਨੇ ਟਾਈਮ 'ਤੇ ਕਾਲ ਆ ਰਹੀ ਸੀ। ਟਾਈਮ ਸਿਲੈਕਟ ਕਰਨ ਤੋਂ ਬਾਅਦ ਦੇਖੋ ਸਿੰਪਲੀ ਓਕੇ 'ਤੇ ਕਲਿੱਕ ਕਰੋ ਅਤੇ ਜੈਸ ਕਰ ਦਿਓ, ਸੇਵ ਹੋ ਜਾਊਗਾ। ਹੁਣ ਤੁਸੀਂ ਆਪਣੇ ਜੋ ਕਾਲ ਲੌਗਸ ਆ ਉੱਥੇ ਜਾ ਕੇ ਵੇਖ ਸਕਦੇ। ਦੇਖੋ ਐਡ ਹੋ ਚੁੱਕਿਆ, ਉਹੀ ਨੰਬਰ ਹੈ ਜੋ ਤੁਹਾਨੂੰ ਮੈਂ ਇੱਥੇ ਓਪਨ ਕਰਕੇ ਦਿਖਾ ਦਿੰਦਾ ਕਿ ਉਹੀ ਨੰਬਰ ਹੈ। ਦੇਖ ਸਕਦੇ ਹਾਂ 59 ਸੈਕਿੰਡ ਗੱਲ ਹੋਈ, ਉਹ ਟਾਈਮ ਜੋ ਮੈਂ ਐਡ ਕੀਤਾ। ਵੀ ਕੋਈ ਵੀ ਨੰਬਰ ਇੱਥੇ ਐਡ ਕਰ ਸਕਦੇ। ਇੱਕ ਵਾਰ ਤੁਹਾਨੂੰ ਮੈਂ ਫੇਰ ਕਰਕੇ ਦਿਖਾਦਾ। ਇੱਥੇ ਮੈਂ ਨੰਬਰ ਭਰਦਾ, ਕੋਈ ਫੇਕ ਨੰਬਰ ਭਰਦਾ। ਤੁਸੀਂ ਚੂਜ਼ ਕੰਟੈਕਟ ਵੀ ਕਰ ਸਕਦੇ, ਜੋ ਤੁਹਾਡੇ ਫ਼ੋਨ 'ਚ ਸੇਵ ਆ ਤੁਸੀਂ ਉਹ ਵੀ ਭਰ ਸਕਦੇ ਜੇ। ਇੱਥੇ ਮਿਸ ਕਾਲ ਕਰ ਦਿਓ, ਉੱਪਰ ਨੰਬਰ ਹੈ ਕੋਈ ਮੈਂ ਫੇਕ ਨੰਬਰ ਭਰ ਦੇਣਾ 9800 ਕੋਈ ਵੀ ਭਰ ਸਕਦੇ ਹਾਂ। ਦੇਖੋ ਮੈਂ ਨੰਬਰ ਫਿਲ ਕਰਤਾ। ਇੱਥੇ ਮਿਸ ਕਾਲ ਐਰ ਕਿ ਮੈਂ ਅੱਗੇ ਇਨਕਮਿੰਗ ਕੀਤਾ, ਹੁਣ ਮਿਸ ਕਾਲ ਕਰਤਾ ਅਤੇ ਡੇਟ ਟਾਈਮ ਅੱਜ ਦਾ ਭਰਤਾ ਔਰ ਐਡ ਕਰਤਾ। ਐਡ 'ਤੇ ਕਲਿੱਕ ਕਰਨ ਤੋਂ ਬਾਅਦ ਜੈਸ ਕਰਤਾ। ਹੁਣ ਦੇਖ ਸਕਦੇ ਹੋ ਤੁਸੀਂ ਜਾ ਕੇ ਮੇਰੇ ਕਾਲ ਲੌਗਸ ਚੈੱਕ ਕਰ ਦਿੰਦਾ ਕਿ ਦਿਖਾ ਦੇਣਾ ਤੁਹਾਨੂੰ ਮੈਂ। ਆਹ ਦੇਖੋ ਨੰਬਰ ਦੀ ਮਿਸ ਕਾਲ ਸ਼ੋ ਹੋ ਗਈ ਜੋ ਮੈਂ ਐਡ ਕੀਤਾ, ਦੇਖ ਸਕਦੇ ਹੋ ਉਹੀ ਨੰਬਰ। ਇੱਦਾਂ ਫਰੈਂਡ ਕੋਈ ਵੀ ਤੁਸੀਂ ਆਪਣਾ ਪ੍ਰੋਬਲਮ 'ਚੋਂ ਕਦੇ ਤੁਹਾਨੂੰ ਪ੍ਰੋਬਲਮ ਆ ਜਾਏ ਇੱਦਾਂ ਦੀ ਸਕਰੀਨਸ਼ਾਟ ਵਾਲੀ ਅਤੇ ਆਹ ਟ੍ਰਿਕ ਯੂਜ਼ ਕਰਕੇ ਤੁਸੀਂ ਬਚ ਸਕਦੇ ਜੇ। ਜੇ ਤੁਹਾਨੂੰ ਕੋਈ ਪ੍ਰੋਬਲਮ ਤਾਂ ਮੈਨੂੰ ਕਮੈਂਟ ਬਾਕਸ 'ਚ ਪੁੱਛ ਸਕਦੇ ਹੋ, ਮੈਂ ਤੁਹਾਡੀ ਹੈਲਪ ਕਰੂੰਗਾ ਜ਼ਰੂਰ।